मॉर्निंग एवरीवन, आई होप आप सारे वधिया हैं ते वेलकम टू अदर व्लॉग ऑफ जिंदगी डाउन अंडर। ते अपना मैं सोचा, मैं बड़े दिनों तो सोच रहा सी भी चैनल का कुछ तो नाम होना चाहिए, कुछ तो नाम होना चाहिए ते आप किस तरह करिए। ते उस दिन मेरे दिमाग च आइडिया आया भी डाउन अंडर ऑस्ट्रेलिया ते न्यूजीलैंड नूं कहिंदे आ भी ते जिंदगी वर्ड बस ऐड कर दी है भी जिंदगी डाउन अंडर व्लॉग्स। ते काफी मैनू यूनीक लग्या एंड व्हाट आई थॉट, मैं फिर यूट्यूब सर्च करिया भी वाकई किसी होर चैनल का नाम तो नहीं इस तरह, फिर मैनू कुछ नहीं लभ्या ते मैं कहा चलो चलन दो। ते आई होप तुहानू सारयां नूं भी पसंद आना, काफी यूनीक लग्या मैनू एंड आई थॉट लेट्स कीप इट एंड देखिया जाए करके। ते दिन की शुरुआत हो चुकी है, ब्रेकफास्ट कर लिया, मैं कहा चलो थोड़ी जी एक्सरसाइज कर लीए, नहीं तो वैसे ही मोटापे ने बहुत घेरिया है। मॉर्निंग, आई डोंट नो व्हिच शी इज एक्चुअली। तो घर का काम वगैरह काफ़ी सीगा, इट्स ऑल डन नाइस एंड क्लीन। तो हुण इस पासे धुप, दूजे पासे बदल, ये करके छड्डणगे मैनू खज्जल। कपड़े धोए सी, हुण चंदर ही पा दिए, नहीं तो फिर फायदा नहीं होना कपड़े धोण दा। फिर अपना मैं सोच रहा होर अपना रीजन है जरा भी मैं सोचा नाम रखिए भी जिंदगी डाउन अंडर व्लॉग्स भी जिंदगी जो वर्ड है ना भी ये मेरे फादर बहुत यूज करते थे। तो सवेरे तो यूज करना ही करना भी, रात में जो तो दो पैग लग जाने ना उस तो बाद भी बस हर एक डायलॉग अपना जिंदगी तो स्टार्ट करना, जिंदगी ओ नहीं करना, जिंदगी ओ जरूर करना है, याद रखेगा जिंदगी, याद करोगे जिंदगी। तो बस उधरों ही ना ये वर्ड बड़ा मतलब पूरे टब्बर च ऐड हो गया। तो सारे नूं पता सी भी हाँ भी फादर का मेरा पेट डायलॉग जिंदगी च भी जिंदगी वर्ड तो शुरू करना ही करना है। तो जो रिश्तेदार के घर भी जाना ना तो उन्होंने भी पूछना भी हाँ जी किवें हो जिंदगी च, तो बस वो सिग्नेचर ऐड हो गया। तो बस यही रीज़न है भी मैं सोचा भी चलो ये वाला वर्ड ऐड करिए, होर तो कोई रीज़न है नहीं। तो बहुता रिसर्च भी नहीं करी, जिंदगी वर्ड बस मूँह तो सगा बस उ ऐड करके जिंदगी डाउन अंडर ब्लॉग्स पाता भी डाउन अंडर तो चलो पता भी ऑस्ट्रेलिया कहने हैं। तो असं हूँ तैयार हैं, असं 6 घंटे होर लाने सैर कर, होर कर ही सकते लॉकडाउन अंदर सैर ही कर सकते कि नहीं। चलो समान पैदल लैके आवे, अच्छा हफ्ता हो गया नाशपति लैके आए हुए, तो खाने का जी नहीं कर, 5 लिया से 4 हजे भी पईया क्योंकि इन्नी क चमक रही है, तुम देख रहा होना इन्नी क चमक रही है कि डर ही लग रहा है कि पता नहीं किहड़ा स्प्रे छड्या होया इहनां ते। जिहड़ा गोप्रो लिया सी ना, मतलब इहदी बैटरी मैं नोटिस करिया कि 85 या 86% ते जाके ना थोड़ी देर खड़ जांदी है, ते उस तो बाद मतलब वेरी स्लो चार्ज। नॉट श्योर ये गोप्रो नाल प्रॉब्लम है कि नहीं, थोड़े दिन देखते हैं एल्स फिर वापसी करना पड़ा। प्लान फेल हो चुके हैं, अपना प्लान सीखा कि पैदल असी जाना मार्केट, मौसम का कुछ पता नहीं, बीच में बरसात आ रही है, हाँ। बीच में धूप आ रही है, तो यार कंफ्यूज्ड कि भाई अभी हम क्या करें। एंड मोर ओवर मैं लग रहा है भी अब मैं बार बार दस रहे मैं मौसम विभाग लग रहा एंड तो फिर असं सोचा भी चलो ठीक है। मोनिका कहती भी बहुत दिन हो गए मैं तैयार नहीं हुई, मैं फोटोशूट कर लेनी है भी चलो मेरा फोटोशूट करो। चार पांच मैं फोटो खिंच के हटिया, तो फोटो के बारे में आप क्या कहना चाहेंगे, मेरे स्किल्स के बारे में थोड़ा बताओ ऑडियंस को। ऑडियंस को पता होना चाहिए, मैं बता देती हूँ ये बहुत ही पुअर फोटोग्राफर हैं, इतनी गंदी फोटो खींची थी बस ये थोड़ी वो भी। ये फोटो तो अच्छी आई है, बस यही एक अच्छी आई है बाकी के। चलो जी आप बहुत पुअर फोटोग्राफर हैं ये फाइनली डिक्लेयर्ड है, बट आई गॉट सम सीरियस स्किल्स ऑफ फोटोग्राफी, तो वो सीरियस स्किल्स ये ने। नॉर्मली जो भी आप चिकन बनाना से लेने चिकन थाई बिकॉज चिकन थाई इज मच मोर टेंडर एज कंपेयर टू चिकन ब्रेस्ट। तो आओ चलो लइए। थैंक यू। हूँ मैं मोनिका नूं लभ रहा, पता नहीं मोनिका है कितने कितने चली गई घूम फिर के। असं फिर दोबारा पहुँच चुके हैं जी उत्थे ही अपनी पॉपिंग एंड टी, अज कोई वक्रा फ्लेवर ट्राई करते हैं। थैंक यू।
ਕਹਿੰਦੇ ਨਾ ਵੀ ਜਿੰਨੇ ਆਪਸ਼ਨ ਹੋਣ ਤੁਸੀਂ ਉਹਨਾਂ ਜ਼ਿਆਦਾ ਕਨਫਿਊਜ਼ ਹੁੰਦੇ ਹੋ ਉਹ ਵਾਲੀ ਗੱਲ ਹੈ ਨੀਲੇ ਪੀਲੇ ਮੈਂ ਕਿਹਾ ਇਹ ਰੈੱਡ ਥਾਈ ਕੀ ਚੀਜ਼ ਹੈ ਕਹਿੰਦਾ ਤੁਸੀਂ ਥਾਈ ਰੈਸਟੋਰੈਂਟ ਗਏ ਹੋ ਮੈਂ ਕਿਹਾ ਆਹੋ ਕਹਿੰਦਾ ਰੈੱਡ ਥਾਈ ਖਾਈ ਹੈ ਮੈਂ ਕਿਹਾ ਹਾਂਜੀ ਖਾਈ ਹੈ ਕਹਿੰਦਾ ਬਸ ਉਹ ਦੁੱਧ ਚ ਘੋਲ ਕੇ ਮੈਂ ਕਿਹਾ ਨਾ ਵੀਰੇ ਇਹ ਤਾਂ ਤੂੰ ਹੀ ਪੀ ਯਾਰ ਸਮਾਨ ਲੈ ਜਾਓ ਉਹ ਸਮਾਨ ਤਾਂ ਲੈ ਜਾਓ ਸਮਾਨ ਮੈਂ ਕਿਹਾ ਸਮਾਨ ਲੈ ਜਾਓ ਨਾ ਕੋਈ ਤੁਸੀਂ ਦਰਵਾਜਾ ਬੰਦ ਕਰੋ ਅੰਦਰ ਜਾਓ ਕੂੜੇ ਵਾਲੀ ਹੈ ਥੋੜੀ ਦੇਰ ਮੈਂ ਕੁੱਕ ਸ਼ੈਫ ਦੇਖੋ ਮੈਨੂੰ ਬਹੁਤ ਬੁਰਾ ਲੱਗ ਰਿਹਾ ਪਲੀਜ਼ ਸਮਾਨ ਰੱਖ ਦੋ ਮੈਂ ਲੈ ਜਾਊਂਗਾ ਤੁਸੀਂ ਸਿਰਫ ਡਰਾਈਵਰ ਬਣੋਗੇ ਮੈਂ ਡਰਾਈਵਰ ਹੀ ਠੀਕ ਹਾਂ ਜੀ ਫਿਲਹਾਲ ਮੈਂ ਨਾ ਟੋਪੀ ਲਈ ਮੈਂ ਥੋੜੇ ਦਿਨ ਪਹਿਲਾਂ ਟੋਪੀ ਲਈ ਤੇ ਟੋਪੀ ਆਈ ਬੜੀ ਛੋਟੀ ਠੀਕ ਹੈ ਮਤਲਬ ਆਰਡਰ ਤਾਂ ਉਹਨਾਂ ਨੇ ਦਿਖਾਇਆ ਸੀ ਵੀ ਲਾਰਜ ਹੈ ਅਤੇ ਜਦੋਂ ਇਹ ਘਰ ਆਈ ਤਾਂ ਬਹੁਤ ਛੋਟੀ ਅਤੇ ਸ਼ਾਇਦ ਤੁਹਾਨੂੰ ਟੋਪੀ ਦਿਖ ਨਹੀਂ ਰਹੀ ਹੁਣ ਦਿਖੇਗੀ ਫਿਰ ਮੈਂ ਕਿਹਾ ਵੀ ਚਲੋ ਇਹਨੂੰ ਖੁੱਲ੍ਹੀ ਕਰਦੇ ਹਾਂ ਖੁੱਲ੍ਹੀ ਕਰਨ ਲਈ ਮੈਨੂੰ ਸਭ ਤੋਂ ਵਧੀਆ ਜਗ੍ਹਾ ਮਿਲੀ ਇਹ ਕੁਰਸੀ 'ਤੇ ਲਾਤੀ ਮੈਂ ਅਤੇ ਇਹ ਟੋਪੀ ਹੈ ਜੀ ਹੋ ਗਈ ਹੋਣੀ ਹੁਣ ਤਾਂ ਖੁੱਲ੍ਹੀ ਨਾ ਹਜੇ ਵੀ ਨਹੀਂ ਹੋਈ ਮੇਰੇ ਖਿਆਲ ਥੋੜ੍ਹੀ ਬਹੁਤੀ ਤਾਂ ਹੋ ਗਈ ਹੈ ਹਨੇਰਾ ਹੈ ਨਾ ਥੋੜ੍ਹਾ ਦਿਖ ਨਹੀਂ ਰਿਹਾ ਅਤੇ ਆਪਣਾ ਹੁਣ ਨਾ ਇੱਕ ਖਬਰ ਚੱਲੀ ਹੋਈ ਹੈ ਵੀ ਵਿਰਾਟ ਕੋਹਲੀ ਅਨੁਸ਼ਕਾ ਸ਼ਰਮਾ ਅਤੇ ਆਪਣਾ ਇਹ ਸੁਨੀਲ ਗਾਵਸਕਰ ਇਹਨਾਂ ਦੀ ਕੋਈ ਕੰਟਰੋਵਰਸੀ ਕ੍ਰੀਏਟ ਹੋ ਦੇਖੋ ਆਪਣਾ ਗੱਲ ਇਹ ਹੈ ਵੀ ਅਗਲਾ ਫਲੋ 'ਚ ਉਹਦੇ ਨਿਕਲ ਗਈ ਨਾ ਮੂੰਹ 'ਚੋਂ ਗੱਲ ਅਤੇ ਹੁਣ ਮੂੰਹ 'ਚੋਂ ਨਿਕਲੀ ਗੱਲ ਅਤੇ ਬੰਦੂਕ 'ਚੋਂ ਨਿਕਲੀ ਗੋਲੀ ਵਾਪਸੀ ਤਾਂ ਮੁੜਦੇ ਨਹੀਂ ਅਤੇ ਉਹ ਆਪਣਾ ਜਸਟੀਫਿਕੇਸ਼ਨ ਦੇ ਰਿਹਾ ਕਿ ਯਾਰ ਅੱਜ ਤੱਕ ਤੇ ਵੀ ਮੈਂ ਮੇਰਾ ਉਹ ਮਤਲਬ ਨਹੀਂ ਸੀ ਵੀ ਸਾਨੂੰ ਸਾਰਿਆਂ ਨੂੰ ਪਤਾ ਵੀ ਹਾਂ ਚਲੋ ਠੀਕ ਹੈ ਬਹੁਤ ਆਪਣੇ ਲੋਕ ਇਸ ਤਰ੍ਹਾਂ ਹੁੰਦੇ ਗੱਲ ਕਹਿ ਕੇ ਤੋਰਦੇ ਨਹੀਂ ਮੂੰਹ ਤੋਂ ਬਾਅਦ 'ਚ ਕਹਿ ਦਿੰਦੇ ਮੇਰਾ ਉਹ ਮਤਲਬ ਨਹੀਂ ਸੀਗਾ ਜੇ ਸੈਂਸ ਦੇ ਅੰਦਰ ਉਹਨੇ ਕਹੀ ਉਹ ਸਾਹਮਣੇ ਵਾਲਾ ਕਿਸ ਤਰ੍ਹਾਂ ਲੈ ਲਵੇ ਯੂ ਆਰ ਨੋਟ ਸ਼ੋਰ ਹੁਣ ਜਿਵੇਂ ਅਸੀਂ ਕੋਈ ਗੱਲ ਕਰਦੇ ਹਾਂ ਨਾ ਅਤੇ ਸਾਹਮਣੇ ਵਾਲਾ ਕਿਵੇਂ ਲੈ ਲਵੇ ਵੀ ਸਾਨੂੰ ਨਹੀਂ ਨਾ ਪਤਾ ਸੋ ਦੈਟਸ ਵਾਈ ਵੀ ਹੈਵ ਟੂ ਮੇਕ ਸ਼ੋਰ ਵੀ ਆਪਣੇ ਜਿਹੜੇ ਚੋਇਸ ਆਫ ਵਰਡਸ ਨੇ ਉਹ ਚੋਇਸ ਆਫ ਵਰਡਸ ਬਹੁਤ ਇੰਪੋਰਟੈਂਟ ਆ ਅਤੇ ਕਦੀ ਕਦਾਰ ਸਾਹਮਣੇ ਵਾਲਾ ਮਤਲਬ ਠੀਕ ਮੂਡ 'ਚ ਨਹੀਂ ਹੈ ਜਾਂ ਉਹ ਕੁਛ ਹੋਰ ਸੋਚ ਰਿਹਾ ਤੁਸੀਂ ਕੋਈ ਗੱਲ ਡਿਲੀਵਰ ਕਰ ਦਿਉ ਅਤੇ ਉਹ ਕਿਸੇ ਹੋਰ ਵੇ ਦੇ ਅੰਦਰ ਲੈ ਲਓ ਵਿਚ ਇਜ਼ ਕੁਆਇਟ ਕਾਮਨ ਠੀਕ ਹੈ ਆਪਣੇ ਨਾਲ ਵੀ ਹੁੰਦਾ ਪਰਸਨਲੀ ਕਹਿ ਲਓ ਘਰੇ ਕਹਿ ਲਓ ਸਾਰਿਆਂ ਦੇ ਇਹ ਹੁੰਦਾ ਅਤੇ ਨਾ ਉਸੇ ਤਰ੍ਹਾਂ ਨਾ ਮੈਂ ਇੱਕ ਬੜੀ ਆਪਣਾ ਚੰਗੀ ਚੀਜ਼ ਪਤਾ ਨਹੀਂ ਪੜ੍ਹੀ ਜਾਂ ਕਿੱਥੇ ਸੁਣੀ ਉਹ ਕਹਿੰਦੇ ਵੀ ਯਾਰ ਵੀ ਤੂੰ ਮੈਨੂੰ ਦੋ ਅੱਖਾਂ ਦੇ ਤੀਆਂ ਅਤੇ ਦੋ ਕੰਨ ਦੇ ਤੇ ਦੋ ਨੱਕ ਦੇ ਤੇ ਜ਼ਬਾਨ ਤੂੰ ਦਿੱਤੀ ਇੱਕ ਉਹ ਕਹਿੰਦਾ ਇਸ ਕਰਕੇ ਤਾਂ ਕਿ ਤੁਸੀਂ ਦੇਖੋ ਧਿਆਨ ਨਾਲ ਸੁਣੋ ਧਿਆਨ ਨਾਲ ਠੀਕ ਹੈ ਅਤੇ ਜਦੋਂ ਬੋਲਣ ਦੀ ਵਾਰੀ ਆਏ ਨਾ ਤੇ ਐਕਸਟਰਾ ਕੇਅਰਫੁਲ ਹੋ ਕੇ ਕਰੋ ਹੈ ਨਾ ਮੇਰਾ ਪਰਸਨਲ ਓਪੀਨੀਅਨ ਇਹੀ ਹੈ ਕਿ ਜਿਹੜੇ ਆਪਣੇ ਚੋਇਸ ਆਫ ਵਰਡਸ ਨੇ ਨਾ ਉਹ ਚੋਇਸ ਆਫ ਵਰਡਸ ਮਤਲਬ ਕੁਛ ਸਿਚੁਏਸ਼ਨ ਦੇ ਅੰਦਰ ਸਾਨੂੰ ਬਹੁਤ ਐਕਸਟਰਾ ਕੇਅਰਫੁਲ ਹੋ ਕੇ ਵੀ ਹੈਵ ਟੂ ਥਿੰਕ ਵੀ ਆਪਣਾ ਕੀ ਬੋਲਣਾ ਚਾਹੀਦਾ ਇਸ ਮੌਕੇ 'ਤੇ ਨਾ ਮੈਂ ਨਾ ਆਪਣੇ ਟੱਬਰ ਦੇ ਅੰਦਰ ਬਹੁਤ ਮਸ਼ਹੂਰ ਹਾਂ ਕਿ ਮੈਨੂੰ ਨਾ ਸੁਪਨੇ ਬੜੇ ਮਤਲਬ ਬੜੇ ਬਕਵਾਸ ਸੁਪਨੇ ਆਉਂਦੇ ਮੈਨੂੰ ਅਤੇ ਜਿਹਨਾਂ ਦਾ ਕੋਈ ਸਿਰ ਨਹੀਂ ਕੋਈ ਪੈਰ ਨਹੀਂ ਰਾਤ ਮੈਨੂੰ ਸੁਪਨਾ ਆਇਆ ਕਿ ਮੇਰਾ iOS ਅਪਡੇਟ ਕਰਿਆ ਅਤੇ ਉਹ ਮੇਰਾ ਫੋਨ ਜਿਹੜਾ ਹੈ ਉਹ ਸੈਮਸੰਗ ਬਣ ਗਿਆ ਅਤੇ ਆਪਣਾ ਮੈਂ ਪਰੇਸ਼ਾਨ ਮੈਂ ਮੋਨਿਕਾ ਨੂੰ ਕਹਾਂ ਵੀ ਮੋਨਿਕਾ ਆਹ ਕੀ ਹੋ ਗਿਆ ਹੁਣ ਯਾਰ ਸੁਪਨਿਆਂ 'ਤੇ ਕੰਟਰੋਲ ਥੋੜ੍ਹੀ ਹੈ ਜੋ ਮਰਜ਼ੀ ਆ ਜਾਵੇ ਅਤੇ ਹਜੇ ਤਾਂ ਕੁਛ ਵੀ ਨਹੀਂ ਇਸੇ ਤਰ੍ਹਾਂ ਨਾ ਮਤਲਬ ਪਲੱਸ ਵਨ ਦੀ ਗੱਲ ਹੈ ਹੋ ਗਿਆ ਮੇਰੇ ਕੋਲ 15 ਸਾਲ ਮੈਨੂੰ ਸੁਪਨਾ ਆਇਆ ਮੇਰਾ ਯਾਰ ਦੋਸਤ ਹੈ ਮੁਖਪ੍ਰੀਤ ਉਹ ਨਾ ਆਪਣਾ ਸੁਪਨੇ 'ਚ ਮੈਨੂੰ ਕਹਿ ਰਿਹਾ ਮੈਨੂੰ ਬਚਾ ਮੈਂ ਜਦੋਂ ਪਚਾਅ ਪਹੁੰਚਿਆ ਅਤੇ ਉਹ ਜਤਿੰਦਰ ਬਣ ਗਿਆ ਅਤੇ ਅਤੇ ਮੈਂ ਉਹਨੂੰ ਕਹਾਂ ਯਾਰ ਤੂੰ ਤਾਂ ਜਤਿੰਦਰ ਹੈ ਯਾਰ ਦੋਸਤ ਪ੍ਰੀਤ ਮੇਰਾ ਅਤੇ ਮੈਂ ਜਦੋਂ ਪਿਛਲੀ ਵਾਰੀ ਮਤਲਬ ਮੈਂ ਪਿੱਛੇ ਮੁੜਿਆ ਦੁਬਾਰਾ ਦੇਖਿਆ ਉਹ ਮੇਰੀ ਨਾਨੀ ਬਣ ਗਿਆ ਅਤੇ ਆਪਣਾ ਮੈਂ ਜਾ ਕੇ ਉਹਨੂੰ ਦੱਸਿਆ ਕੋਈ ਹੈ ਹੀ ਨਹੀਂ ਨਾ ਲਿੰਕ ਮੈਨੂੰ ਲੱਗਦਾ ਰਾਤ ਮੈਂ ਮੂਵੀ ਦੇਖੀ ਹੋਣੀ ਕੋਈ ਜਤਿੰਦਰ ਔਰ ਰਾਈਟ ਤੇ ਹੁਣ ਬਸ ਵੀਡੀਓ ਖਤਮ ਕਰਨ ਦਾ ਟਾਈਮ ਆ ਗਿਆ ਹੈ ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਇਆ ਤਾਂ ਪਲੀਜ਼ ਜ਼ਰੂਰ ਨੱਪ ਦਿਓ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਐਂਡ ਬਾਕੀ ਆਪਣਾ ਧਿਆਨ ਰੱਖੋ ਔਰ ਲੋਕਡਾਊਨ ਹੋਪਫੁਲੀ ਕੱਲ੍ਹ ਨੂੰ ਖਬਰ ਆ ਜਾਵੇ ਕਿ ਲੋਕਡਾਊਨ ਖੁੱਲ੍ਹ ਰਿਹਾ ਅਤੇ ਅਸੀਂ ਮੰਡੇ ਤੋਂ ਥੋੜ੍ਹੇ ਮੰਡੇ ਮੈਨੂੰ ਮੋਨਿਕਾ ਕਦੋਂ ਹੈ ਮਤਲਬ ਉਹਨਾਂ ਨੇ ਕਦੋਂ ਕਿਹਾ ਹਾਂ ਦੇਖੋ ਅਤੇ ਥੋੜ੍ਹੇ ਸਾਹ ਲੈਣ ਜੋਗੇ ਹੋਈ ਹੈ ਅਤੇ ਅਸੀਂ ਤੁਹਾਨੂੰ ਮਤਲਬ ਵਿਕਟੋਰੀਆ ਦਾ ਟੂਰ ਕਰਾ ਸਕੀਏ ਅਤੇ ਬਹੁਤ ਹੀ ਵਧੀਆ ਵਧੀਆ ਜਗ੍ਹਾ ਅਸੀਂ ਵੀ ਘੁੰਮ ਲਾਂਗੇ ਇਸੀ ਬਹਾਨੇ ਐਂਡ ਡੂ ਟੇਕ ਕੇਅਰ ਆਫ ਯੋਰ ਸੈਲਫ ਅਤੇ ਬਾਕੀ ਗੱਲ ਸੱਚੀ ਹੈ ਕਿ ਮੂੰਹ ਤੋਂ ਨਿਕਲਿਆ ਬੋਲ ਅਤੇ ਬੰਦੂਕ ਤੋਂ ਨਿਕਲੀ ਗੋਲੀ ਵਾਪਸੀ ਨਹੀਂ ਮੁੜਦੇ ਸੁਣ ਲਓ ਮੋਨਿਕਾ ਟੇਕ ਕੇਅਰ ਮਿਲਦੇ ਹਾਂ ਆਪਾਂ ਜਲਦੀ ਥੈਂਕ ਯੂ ਐਂਡ ਟੇਕ ਕੇਅਰ ਆਫ ਯੋਰ ਸੈਲਫ